ਸਿੰਗਲਾ ਗਰੁੱਪ ਦੇ ਨਾਲ ਅਸੀਂ ਗੱਲਬਾਤ ਜੋ ਕਰ ਰਹੇ ਹਾਂ ਉਹ ਤੁਹਾਡੇ ਅਸਾਈਲਮ ਕੇਸਿਸ ਦੇ ਨਾਲ ਸੰਬੰਧਿਤ ਤਿਆਰੀਆਂ ਦੀ ਕਰ ਰਹੇ ਹਾਂ, ਇੰਟਰਵਿਊ ਦੀ ਕਰ ਰਹੇ ਹਾਂ। ਔਰ ਜਦੋਂ ਬੀਤੇ ਹਫਤੇ ਅਸੀਂ ਛੱਡਿਆ ਸੀ ਤਾਂ ਅਸੀਂ ਇਸ ਗੱਲਬਾਤ ਦੇ ਨਾਲ ਛੱਡਿਆ ਸੀ ਕਿ ਜੇ ਆਫਿਸਰ ਲੇਡ ਬੈਕ ਐਟੀਟਿਊਡ ਵਾਲਾ ਤਾਂ ਤੁਸੀਂ ਉਹਦਾ ਮਤਲਬ ਕੀ ਸਮਝੋ? ਉਹਦਾ ਮਤਲਬ ਇਹ ਨਹੀਂ ਹੈ ਕਿ ਉਹ ਢਿੱਲਾ ਜਾਂ ਮੂਰਖ ਹੈ। ਸੋ ਲੈਟਸ ਐਕਸਪਲੇਨ ਦਿਸ। ਆਫਿਸਰ ਦਾ ਐਟੀਟਿਊਡ ਬੜਾ ਸ਼ਾਂਤ ਆਰਾਮਦੇਹ ਹੋ ਸਕਦਾ ਆ, ਪਰ ਉਹਦਾ ਮਤਲਬ ਇਹ ਨਹੀਂ ਕਿ ਤੁਹਾਡਾ ਅੱਧਾ ਕੇਸ ਠੀਕ ਹੋਇਆ ਪਿਆ। ਹਾਂਜੀ ਐਗਜ਼ੈਕਟਲੀ, ਬਿਕਾਜ਼ just because laid back ਹੈਗੇ and ਲੱਗਦਾ ਤੁਹਾਨੂੰ ਟੈਨਸ਼ਨ ਨਹੀਂ ਕਰਦੇ, they do cases like this all the time. ਉਹਨੂੰ ਪਤਾ ਹੈਗਾ story ਦੇ ਬਾਰੇ ਕੀ ਕੁਝ ਹੋ ਰਿਹਾ but they're very attentive. just because ਤੁਹਾਨੂੰ ਦੇਖ ਰਹੇ ਨਹੀਂ ਹੈਗੇ ਤੁਸੀਂ ਕੀ ਕੁਝ ਬੋਲ ਰਹੇ ਹੋ, ਤੁਸੀਂ ਕੀ ਕੁਝ ਕਰ ਰਹੇ ਹੋ, doesn't mean but they're not listening to your story, right? ਉਹਨੂੰ story ਉਹਨੂੰ ਪਹਿਲਾਂ ਤਾਂ ਪਤਾ ਹੈਗਾ ਕਿਹੜੇ ਸਵਾਲ ਪੁੱਛਣੇ ਹੈ, ਕਿਹੜੇ ਸਵਾਲ ਜਵਾਬ ਦੇ ਦੇਣੇ ਹੈ, and next steps on the next ਸਵਾਲ ਜੋ ਵੀ ਹੈਗਾ they already know ahead of time. They do this every day, you know, for years and years. ਉਹਨਾਂ ਦੀ training is ਹੈਗੀ। just because ਲੱਗਦਾ attention ਨਹੀਂ ਕਰਦੇ doesn't mean they're not. just because they ਲੱਗਦਾ ਜੋ ਬਹੁਤ laid back ਹੈਗੇ, ਮੈਨੂੰ ਮੇਰਾ pass ਇੰਝ ਹੋ ਜਾਏਗਾ, ਬਹੁਤ ਸਿਆਣਾ ਬੰਦਾ ਸੀਗਾ, ਤਾਂ ਤੁਸੀਂ casual ਨਹੀਂ ਹੋਣਾ। exactly, so the job ਹੈਗੀ ਹੈ, ਤੁਸੀਂ job is really is to make sure you pay attention to ਜੋ ਵੀ officer ਨੂੰ ਪੁੱਛਦਾ, you always look at them directly। ਜੇ ਤੁਹਾਨੂੰ ਸਵਾਲ ਪੁੱਛਦੇ ਤੁਸੀਂ ਹਮੇਸ਼ਾ ਤੁਸੀਂ ਨਾ ਉੱਥੇ ਰਿਲੈਕਸ ਹੋ ਜਾਓ, ਤੁਸੀਂ ਰਿਲੈਕਸ ਹੋ ਜਾਓ, right? exactly। okay, ਤੇ ਜਿਹੜੀ ਬੈਕਗ੍ਰਾਉਂਡ ਇਨਫੋਰਮੇਸ਼ਨ ਦੀ ਆਪਾਂ ਗੱਲ ਕੀਤੀ ਸੀ ਬੀਤੇ ਐਪੀਸੋਡ ਦੇ ਵਿੱਚ ਕਿ ਉਹ ਕੁਝ ਵੀ ਪੁੱਛ ਸਕਦੇ ਆ, ਕੁਝ ਵੀ ਕ੍ਰਾਸ ਚੈੱਕ ਕਰ ਸਕਦੇ ਆ, ਸੋ ਉਹਦੀ ਤਿਆਰੀ ਜਿਹੜੀ ਹੈ ਉਹ ਕਿੱਦਾਂ ਹੋ ਰਹੀ ਹੈ ਹੁਣ? Same thing, just like I say, we prepare the clients, and also ਹਮੇਸ਼ਾ ਅਸੀਂ ਪੁੱਛਦੇ ਉਹਨਾਂ ਨੂੰ, ਅਸੀਂ ਕਹਿੰਦੇ the who, the what and the where। ਕੌਣ ਹੈਗਾ, ਕਿੱਥੇ ਹੋ ਰਿਹਾ, ਕਿਹਦੇ ਨਾਲ ਹੋ ਰਿਹਾ, ਰਾਈਟ? ਇੰਟਰਵਿਊ ਦੇ ਨਾਲ, ਰਾਈਟ? ਸਾਡੇ ਬੰਦੇ ਪਾਰਟੀ 'ਚ ਸਾਡੀ ਸਟੋਰੀ ਦੇ ਵਿੱਚ ਕਲੇਮ ਹੈਗੀ ਆ, ਪਾਰਟੀਜ਼ ਕੌਣ ਹੈਗੇ, ਪਾਰਟੀ 'ਚ ਇਨਵੋਲਵਿੰਗ ਸਿਚੁਏਸ਼ਨ ਹੋਈ ਸੀ, ਕਿੱਥੇ ਸਾਰੇ ਨਾਲ ਹੋਇਆ ਸੀਗਾ, ਕਿਹਦੇ ਨਾਲ ਹੋਇਆ ਸੀਗਾ। ਸੋ these are very important things, and asylum officer ਹਮੇਸ਼ਾ ਪੁੱਛਦਾ ਸਟੋਰੀ ਦੇ ਬਾਰੇ, ਕੌਣ ਸੀਗਾ ਤੁਹਾਡੇ ਨਾਲ, ਕੌਣ ਤੁਹਾਡੀ ਸਿਚੁਏਸ਼ਨ ਕਿਹੜੀ ਸੀਗੀ, ਤੁਹਾਨੂੰ ਕੀ ਕੁਛ ਕੀਤਾ ਸੀਗਾ, who did you ask for help? So these are things that are very important and ਹਮੇਸ਼ਾ ਪੁੱਛਦੇ ਤੁਹਾਡੇ ਇੰਟਰਵਿਊ ਦੇ ਵਿੱਚ। ਤੇ ਚਾਹੇ ਉਹ ਧਾਰਮਿਕ ਪਰਸੀਕਿਊਸ਼ਨ ਹੋਈ ਹੋਵੇ, ਚਾਹੇ ਉਹ ਪੋਲੀਟੀਕਲ ਇਸ਼ੂਜ਼ ਤੇ ਹੋਈ ਹੋਵੇ, ਚਾਹੇ ਸੀ ਇਕਨੋਮਿਕ ਇਸ਼ੂਜ਼ ਦੀ ਗੱਲ। ਹਾਂਜੀ ਇਟਸ ਵੈਰੀ ਇੰਪੋਰਟੈਂਟ। ਬੈਕਗ੍ਰਾਉਂਡ ਚੈੱਕ, ਬੈਕਗ੍ਰਾਉਂਡ ਚੈੱਕ ਸਾਰੇ ਕੁਝ ਡੀਟੇਲਸ 'ਚ ਹੈਗਾ, ਤੁਹਾਡੀ ਸਟੋਰੀ ਸਾਰਾ ਕੁਝ ਛੋਟੀ ਡੀਟੇਲਸ 'ਚ ਹੈਗਾ। ਜੇ ਲੱਗਦਾ one thing doesn't match the another thing, the in between details is very important, and ਉਹੀ ਪੁੱਛਦੇ in between details ਜੋ ਵੀ ਹੈਗਾ ਤੁਹਾਡੀ ਸਟੋਰੀ ਦੇ ਬਾਰੇ। ਓਕੇ, ਇੱਕ ਲਿਸਟ ਮੇਰੇ ਕੋਲ ਹੈਗੀ ਹੈ ਜੀ, ਟਿਪਸ ਫॉर योर ਕਲਾਇੰਟਸ। ਹਾਂਜੀ, ਇਹ ਟਿਪਸ ਜਿਹੜੇ ਹੁਣ ਤੁਸੀਂ ਦੇ ਰਹੇ ਹੋ ਥੋੜੇ ਜਿਹਾ ਮੈਨੂੰ ਐਕਸਪਲੇਨ ਕਰੋਗੇ ਡਿਟੇਲ ਦੇ ਵਿੱਚ? ਮੇਕਿੰਗ ਆਈ ਕੰਟੈਕਟ ਵਿਦ ਆਫਿਸਰ ਕਿੰਨਾ ਇੰਪੋਰਟੈਂਟ ਹੈ? ਅੱਖ 'ਚ ਅੱਖ ਪਾ ਕੇ ਵੇਖਣਾ। ਪੰਜਾਬੀਆਂ ਤਾਂ ਇਹ ਲੱਗਦਾ ਵੀ ਅੱਖ 'ਚ ਆ ਕੇ ਬਾਕੀ ਦੇਖਿਆ ਤੇ ਚੈਲੰਜ ਕਰਤਾ ਹੈ। ਰਾਈਟ, no exactly, ਸਾਨੂੰ ਲੱਗਦਾ ਕੋਈ ਮੈਨੂੰ ਚੈਲੰਜ ਕਰ ਰਿਹਾ, ਬਟ ਐਂਡ ਸੇਮ ਥਿੰਗ ਅਸੀਂ ਪਹਿਲਾਂ ਕਹਿ ਰਹੇ ਸੀਗੇ, ਜੇ ਆਫਿਸਰ ਲੱਗਦਾ ਸਾਨੂੰ attentive ਨਹੀਂ ਹੈਗਾ, ਸਾਨੂੰ attention ਨਹੀਂ pay ਕਰਦੇ, ਔਰ screen ਤੇ ਦੇਖ ਰਿਹਾ ਆਪਣੇ ਆਪ ਜੋ ਵੀ ਕਰ ਰਿਹਾ, he's preparing his own, but you should always try to make eye contact with the officer. So the job ਹੈਗੀ ਹੈ is to be 100% paying attention, sit straight, don't move a lot, nervous ਨਹੀਂ ਹੋਣਾ ਚਾਹੀਦਾ, ਤੁਹਾਡੇ ਜੋ ਸਵਾਲ ਹੈਗੇ ਐਵੇਂ ਨਾ ਖੁਰਕੀ ਜੋ right, exactly, ਤੁਹਾਡੇ ਸਾਰਾ ਕੁਝ ਕਰਨਾ, ਸਾਰਾ confidence ਨਾਲ ਹੀ ਕਰਨਾ, right? ਤੁਹਾਨੂੰ story ਹੈਗੀ ਹੈ, you know your story in and out, you're 100% sure, and ਜਦੋਂ ਤੁਸੀਂ answer ਕਰਦੇ ਆ, you always answer directly to the officer. Eye contact ਦੇ ਨਾਲ ਵੀ it's just I guess body language, ਤੇ ਤੁਸੀਂ ਅੱਖ 'ਚ ਨਹੀਂ ਦੇਖਦੇ, ਸ਼ਾਇਦ ਤਾਂ ਸੋਚेंगे like oh ਤੁਸੀਂ ਝੂਠ ਬੋਲ ਰਹੇ ਹੋ, you're not, if it's true then why can't you look at me and tell me in face to face? So all we that's also very important. Body language is very important, all we ਦੇਖਦੇ ਆ, right? Okay, so do not guess at answers। ਇਹਦਾ ਕੀ ਮਤਲਬ ਹੋਇਆ? ਤੁਸੀਂ ਸੋਚਣਾ ਤੇ ਹੈ ਹੀ ਆ ਪਰ ਤੁੱਕਾ ਨਹੀਂ ਮਾਰਨਾ। Exactly, right? So ਜੋ ਤੁਸੀਂ ਕਹਿ ਰਹੇ ਆ affirmatively ਨਾ ਕਹਿਣਾ, so things like ਜੇ ਤੁਹਾਨੂੰ ਕੋਈ ਪੁੱਛਦੇ ਤੁਹਾਡੇ ਬੰਦਾ ਕਿਹਦੇ ਪਾਰਟੀ 'ਚ ਸੀਗਾ, ਤੁਸੀਂ ਕਹਿੰਦੇ I think he was part of this party, well no, you can't say I think, you should know ਕਿਹਦੇ ਪਾਰਟੀ 'ਚ ਤੁਸੀਂ ਕਹਿ ਰਹੇ ਮੇਰੇ ਪੋਲੀਟੀਕਲ ਅਸਾਈਲਮ ਦਾ ਕੇਸ ਹੈਗਾ, ਬੰਦੇ ਤੁਹਾਨੂੰ ਹਮਲਾ ਮਾਰਿਆ, ਕਿਹੜੇ ਪਾਰਟੀ 'ਚ ਸੀਗੇ, right? You should know 100% which party the other person is from। ਤੁਸੀਂ ਕਹਿ ਨਹੀਂ ਸਕਦੇ I think ਇਹ ਪਾਰਟੀ ਦਾ ਬੰਦਾ ਸੀਗਾ, ਮੈਨੂੰ ਪਤਾ ਨਹੀਂ ਕਿਹਦੋਂ ਸੀਗਾ, but I think he was this, so that's guessing your answer, right? Don't want to guess। ਜਵਾਬ ਇਹ ਨਹੀਂ ਹੁੰਦਾ ਕਿ ਮੈਂ ਸਮਝਣਾ ਇਦਾਂ ਹੋਇਆ ਹੈ, ਇਹ ਕਹਿਣਾ ਹੈ ਕਿ ਮੈਂ ਜਾਣਦਾ ਇਦਾਂ ਹੋਇਆ। Exactly, you can't say positive affirmations, ਕਹਿੰਦੇ instead of I think or I believe, ਕਹਿੰਦੇ ਮੈਨੂੰ ਪਤਾ ਹੈਗਾ, 100% ਮੈਂ sure ਹੈਗਾ ਬੰਦੇ ਇੱਥੇ ਹੈਗਾ, I know I was there,
So positive answers ਦੇਣੇ ਪੈਣੇ, nothing like ਤੁਸੀਂ ਸੋਚ ਸਕਦੇ ਤੁਹਾਡੀ possibilities ਹੈਗੀ I'm not sure but ਇਦਾਂ ਹੋਇਆ ਹੋਣਾ ਹਾਂਜੀ ਹੋਇਆ ਹੋਣਾ ਟਾਈਪ ਵੇਗ ਨਹੀਂ ਹੋ ਸਕਦਾ exactly alright ਤੇ ਇਹ ਪਹਿਲਾਂ ਆਪਾਂ ਪੁੱਛ ਚੁੱਕੇ ਆ ਕਿ ਕੁਐਸਚਨ ਰਿਪੀਟ ਕਰਨ ਨੂੰ ਕਹਿ ਸਕਦੇ ਹੋ ਤੁਸੀਂ ਅਫਸਰ ਨੂੰ there's no harm in that of course ਹੁਣ ਇੱਕ ਸਿਚੁਏਸ਼ਨ ਹੈ ਕਿ ਤੁਸੀਂ ਇਹ ਤੇ ਕਹਿ ਰਹੇ ਹੋ ਕਿ ਮੇਰੇ ਨਾਲ ਕੋਈ ਕ੍ਰਾਈਮ ਹੋਇਆ ਆ ਕੋਈ ਹੀਨੀਅਸ ਕ੍ਰਾਈਮ ਵੀ ਹੋਇਆ ਮੇਬੀ ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡੀ ਫੈਮਿਲੀ 'ਚ ਕਿਸੇ ਤੇ ਅਟੈਕ ਹੋਇਆ ਆ ਪਰ ਤੁਸੀਂ ਗੱਲ ਕਰਦੇ ਆ ਉੱਦਾਂ ਦੇ ਹਾਲਾਤ ਦੇ ਵਿੱਚ ਨਹੀਂ ਹੈਗੇ ਮੇਬੀ ਯੂ ਆਰ ਸਮਾਈਲਿੰਗ right exactly yeah ਤਾਂ ਉਹ ਤੁਹਾਡੀ ਬਾਡੀ ਲੈਂਗੁਏਜ ਤੁਹਾਡੇ ਇਮੋਸ਼ਨਸ ਤੁਹਾਡੇ ਜਵਾਬ ਨਾਲ ਮੈਚਿੰਗ ਹੋਣੇ ਚਾਹੀਦੇ ਔਰ ਨੈਚੁਰਲ ਹੋਣ ਕਿ ਤੁਸੀਂ ਉਹਦੀ ਵੀ ਤਿਆਰੀ ਕਰਕੇ ਜਾਂਦੇ ਹੋ matching it doesn't have to match but emotions ਸੱਚੇ ਹੋਣੇ ਚਾਹੀਦੇ ਆ ਜੇ ਤੁਸੀਂ ਜਿਹੜਾ ਸਵਾਲ ਪੁੱਛ ਰਿਹਾ it's difficult for you to answer then you can show that ਤੁਸੀਂ you're struggling to answer this question because it's a very, very emotional subject. ਤੁਸੀਂ ਕਹਿ ਸਕਦੇ ਤੁਸੀਂ ਸੋਚ ਸਕਦੇ you know ਜੇ ਤੁਸੀਂ ਰੋਣਾ whatever it is it has to be genuine but ਜੇ emotions show show emotions because ਉਹਦੇ ਨਾਲ ਜਿਹੜੇ officer ਬੈਠਾ then he can see that okay this is probably a very accurate description this is probably a true story 6 ਮਹੀਨੇ ਹੋਏ ਆ ਤਾਂ ਇਮੋਸ਼ਨ ਡਿਫਰੈਂਟ ਹੋਣਗੇ 10 ਸਾਲ ਹੋਏ ਤਾਂ ਡਿਫਰੈਂਟ ਹੋਣਗੇ absolutely so the feelings different ਨਹੀਂ ਹੁੰਦੇ case to case now everything is different and sometimes if it's 10 years ago sort of emotions and zyada strong nahi hai tonu pata lagda hai that you know 10 years ago I'm over it now doesn't mean sort of now pain hai or sort of hurt vi kar raha hai right so that emotion can still come up bas ye keh rahe hain bas sort of emotions involved hai it's okay to show your emotions koi sort of case na koi hurt nahi hunda tusi thodi je ro ke hunda or you get upset tusi gusse ho raha these are all natural emotions so sort of case it's fine to show these emotions and sometimes it's better to show these emotions because lagda hai banda jo bhi keh raha is more serious he's worried about the situation the concern hai the reasoning lagda such hai and emotions now is the best way to express sort of story jo bhi hai ਓਕੇ ਮੈਨੂੰ ਇੱਕ ਗੱਲ ਦੱਸੋ ਰਾਜਾ ਭਾਜੀ ਕਿ ਤੁਸੀਂ ਹੁਣ ਜਿਹੜੇ ਐਡਜੁਡੀਕੇਟਰ ਕੋਲ ਗਏ ਹੋ ਜਿਹੜਾ ਅਫਸਰ ਹੈ ਉਹਦੇ ਕੋਲ ਸਾਰੀ ਸਟੇਟਮੈਂਟ ਲਿਖ ਕੇ ਦਿੱਤੀ ਹੋਈ ਹੈ ਏਡੀ ਵੱਡੀ ਫਾਈਲ ਦਿੱਤੀ ਹੋਈ ਹੈ ਉਸੇ ਫਾਈਲ ਦੇ ਵਿੱਚ ਉਹ ਕੁਐਸਚਨ ਉਹ ਬਾਰ-ਬਾਰ ਪੁੱਛ ਰਿਹਾ ਆ ਤੇ ਮੈਂ ਜੇ ਸੁਣਵਾਈ ਲਈ ਬੈਠਾ ਉੱਥੇ ਤਾਂ ਕਿਆ ਮੇਰੇ ਲਈ ਉਹ ਸਾਰਾ ਜਵਾਬ ਫੇਰ ਰਿਪੀਟ ਕਰਨਾ ਜ਼ਰੂਰੀ ਹੈ ਜਾਂ ਮੈਂ ਕਹਿ ਦਵਾਂ ਕਿ ਮਤਲਬ ਮੰਨ ਲਓ ਉਹਨੇ ਮੈਨੂੰ ਪੁੱਛਿਆ ਕਿ ਪੂਰੇ ਵਰਤਾਰਾ ਕਿੱਦਾਂ ਹੋਇਆ ਤੇ ਮੈਂ ਕਹਿ ਦਿੰਦਾ ਜੀ ਹਾਂ ਫਲਾਣੀ ਤਰੀਕ ਨੂੰ ਹੋਇਆ ਸੀ ਬਾਕੀ ਫਾਈਲ 'ਚ ਹੈਗਾ ਹੀ ਆ ਆਲਰੇਡੀ ਨਹੀਂ ਜੇ ਉਹਨੇ ਸਵਾਲ ਪੁੱਛਿਆ ਜਿਹੜੀ from your report or affidavit then you should answer it ਚਾਹੇ ਉਹਦੇ ਕੋਲ ਲਿਖਿਆ ਹੈ ਸਭ ਕੁਝ ਹਾਂਜੀ ਪਰ ਮੇਨ ਚੀਜ਼ ਉਹੀ ਦੇਖ ਰਹੇ ਜੇ ਕੰਸਿਸਟੈਂਸੀ ਹੈਗੀ ਹੈ ਕਿ ਨਹੀਂ ਜੇ ਤੁਸੀਂ ਸਟੋਰੀ 'ਚ ਆ ਲਿਖਿਆ ਤਾਂ ਹੁਣ ਤੁਸੀਂ ਹੋਰ ਗੱਲ ਕਹਿ ਰਹੇ ਆ well they will note that ਸਟੋਰੀ 'ਚ difference ਹੈਗੀ ਆ so you should that's why ਅਸੀਂ ਕਹਿੰਦੇ you know practice with your lawyer you know repetition ਦੇ ਨਾਲ you remember your story better ਉੱਥੇ ਜਾ ਕੇ you don't feel as uncomfortable nervousness ਘੱਟ ਹੋ ਜਾਂਦੀ ਆ but main ਚੀਜ਼ ਹੁੰਦੀ you should know your story ਜੇ ਤੁਸੀਂ ਕੁਝ ਭੁੱਲ ਗਏ or you forget that's fine ਉਹਨਾਂ ਨੇ follow up questions ਪੁੱਛਣਾ but as long as you know ਤੁਸੀਂ ਬਾਅਦ 'ਚ ਵੀ answer ਕਰ ਸਕਦੇ ਆ oh yeah ਆ ਵੀ ਸੀਗਾ ਆ ਵੀ fact ਸੀਗਾ as long as you remember ਓਕੇ ਸੋ ਤੁਸੀਂ ਜਵਾਬ ਦੇ ਹਟੇ ਹੋ ਉਸ ਤੋਂ ਬਾਅਦ 2 ਕੁਐਸਚਨ ਹੋਰ ਹੋ ਗਏ ਤੁਹਾਨੂੰ ਯਾਦ ਆ ਗਿਆ ਕਿ ਮੈਂ ਫਲਾਣੀ ਗੱਲ ਉਹ 'ਚ ਕਹਿਣੀ ਸੀ ਤੁਸੀਂ ਉਹਨੂੰ ਕਹਿ ਸਕਦੇ ਹੋ ਕਿ ਜਿਹੜਾ ਉਹ ਕੁਐਸਚਨ ਪੁੱਛਿਆ ਸੀਗਾ ਉਹਦੇ 'ਚ ਆ ਗੱਲ ਵੀ ਐਡ ਕਰਨੀ ਹੈ ਮੈਂ ਕਹਿ ਸਕਦੇ ਆ but again on most of the time the problem ਹੁੰਦੀ ਹੈ ਜਦੋਂ ਤੁਸੀਂ ਜੇ ਉਹਨਾਂ ਨੇ ਇੱਕ very specific question ਪੁੱਛਿਆ your job again is to answer that very specific question ਤੁਸੀਂ ਜ਼ਿਆਦਾ ਨਹੀਂ ਬੋਲਣਾ ਘੱਟ ਵੀ ਨਹੀਂ ਬੋਲਣਾ but ਜੇ ਤੁਸੀਂ ਜਿਹੜੀ ਚੀਜ਼ ਭੁੱਲ ਗਏ if it connects ਬਿਲਕੁਲ ਰੈਲੇਵੈਂਟ ਹੈ ਜੀ ਜੇ ਬਿਲਕੁਲ ਰੈਲੇਵੈਂਟ ਤੁਸੀਂ ਕਹਿ ਸਕਦੇ ਹਾਂ ਆ ਵੀ ਸੀਗਾ you know this also happened before ਜਿਹੜੀ ਇਵੈਂਟ ਸੀਗੀ this ਪਹਿਲਾਂ ਵੀ ਹੋਈ ਸੀਗੀ ਫਿਰ ਦੋਨੋਂ ਚੀਜ਼ਾਂ ਆਨਸਰਸ ਕਨੈਕਟ ਹੋ ਜਾਂਦੇ ਆ ਓਕੇ ਸੋ ਜੋ ਕੁਝ ਫਾਈਲ ਤੇ ਲਿਖਿਆ ਉਹ ਸਾਰਾ ਸੱਚਾ ਹੋਣਾ ਚਾਹੀਦਾ ਤੁਹਾਡੀ ਜ਼ੁਬਾਨੋਂ ਵੀ ਉਹ ਸੱਚਾ ਨਿਕਲਣਾ ਚਾਹੀਦਾ ਦੈਟਸ ਵੈਰੀ ਇੰਪੋਰਟੈਂਟ ਅਸੀਂ ਬ੍ਰੇਕ ਦੇ ਲਈ ਰੁਕਦੇ ਹਾਂ ਬ੍ਰੇਕ ਦੇ ਬਾਅਦ ਵਾਪਸ ਆ ਕੇ ਅਸਾਈਲਮ ਕੇਸ ਦੇ ਵਿੱਚ ਇੰਟਰਵਿਊ ਕਿੱਦਾਂ ਹੋਣੀ ਉਹਦੇ ਬਾਰੇ ਗੱਲਬਾਤ ਜਾਰੀ ਰੱਖਾਂਗੇ ਬ੍ਰੇਕ ਤੋਂ ਗੱਲਬਾਤ ਦਾ ਸਿਲਸਿਲਾ ਫੇਰ ਜਾਰੀ ਹੈ ਅਸਾਈਲਮ ਦੀ ਅਰਜ਼ੀ ਦੀ ਸੁਣਵਾਈ ਵੇਲੇ ਕੀ ਕੁਝ ਹੋ ਸਕਦਾ ਹੈ ਉਦੋਂ ਤੁਸੀਂ ਕੀ ਜਵਾਬ ਦੇਣੇ ਨੇ ਕਿੱਦਾਂ ਦੇਣੇ ਨੇ ਉਹਦੇ ਬਾਰੇ ਅਸੀਂ ਗੱਲਬਾਤ ਕਰ ਰਹੇ ਹਾਂ ਇਮਾਨਦਾਰੀ ਤੇ ਸੱਚ ਜਿਹੜਾ ਉਹ ਵਾਰ-ਵਾਰ ਉੱਠ ਕੇ ਆਉਂਦਾ ਜੋ ਕੁਝ ਤੁਸੀਂ ਪਟੀਸ਼ਨ 'ਚ ਲਿਖਿਆ ਉਹ ਸੱਚਾ ਹੋਣਾ ਚਾਹੀਦਾ ਔਰ ਉਹੀ ਤੁਹਾਨੂੰ ਚੇਤਾ ਵੀ ਹੋਣਾ ਚਾਹੀਦਾ ਤੁਸੀਂ ਤਿਆਰੀ ਕਰਕੇ ਜਾਓ ਤਾਂ ਕਿ ਤੁਸੀਂ ਕੁਝ ਗਲਤ ਗੱਲ ਨਾ ਕਰੋ ਇੰਪੋਰਟੈਂਟ ਚੀਜ਼ਾਂ ਓਕੇ ਇੱਕ ਗੱਲ ਹੈ ਜੀ ਅਸੀਂ ਜਦੋਂ ਕਹਿੰਦੇ ਆ ਕਿ ਅਸਾਈਲਮ ਦੀ ਅਰਜ਼ੀ ਪਾਈ ਹੈ ਠੀਕ ਹੈ ਜੀ ਅਸੀਂ ਇਹ ਕਹਿ ਦਿੱਤਾ ਕਿ ਅਸੀਂ ਬੜਾ ਧੱਕੇ ਖਾ ਕੇ ਪਹੁੰਚ ਗਏ ਹਾਂ ਅਮਰੀਕਾ ਹੁਣ ਸਾਨੂੰ ਅਸਾਈਲਮ ਦਿਓ
ਕਿਆ ਅਫਸਰ ਇਹ ਨਹੀਂ ਪੁੱਛ ਸਕਦਾ ਵੀ ਤੂੰ ਆਪਣੇ ਹੀ ਮੁਲਕ ਦੇ ਵਿੱਚ ਮੰਨ ਲੈ ਤੇਰੀ ਪੰਜਾਬ 'ਚ ਹਾਲਤ ਮਾੜੀ ਸੀ ਤੇ ਤੂੰ ਸਾਊਥ 'ਚ ਚਲਾ ਜਾਂਦਾ ਦਿੱਲੀ ਚਲਾ ਜਾਂਦਾ ਕਿਤੇ ਹੋਰ ਕਿਉਂ ਨਹੀਂ ਗਿਆ ਫਿਰ ਉਹਦਾ ਕੀ ਜਵਾਬ ਹੈ ਪਰ ਹਮੇਸ਼ਾ ਪੁੱਛਦਾ ਹੈ ਤੁਸੀਂ ਪ੍ਰੋਬਲਮ ਤੁਹਾਡੇ ਪੰਜਾਬ 'ਚ ਹੈਗੀ ਆ why can you not go India ਬਹੁਤ ਵੱਡਾ ਹੈਗਾ India is huge by nation size compared to other countries ਬਹੁਤ ਵੱਡਾ ਹੈਗਾ ਹਮੇਸ਼ਾ ਪੁੱਛਦਾ ਤੁਸੀਂ why couldn't you relocate ਤੁਸੀਂ ਹੋਰ ਜਗ੍ਹਾ ਕਿਉਂ ਨਹੀਂ ਜਾ ਸਕਦੇ ਤੁਸੀਂ ਗੁਜਰਾਤ ਕਿਉਂ ਨਹੀਂ ਜਾ ਸਕਦੇ ਤੁਸੀਂ ਸਾਊਥ ਇੰਡੀਆ 'ਚ ਕਿਉਂ ਨਹੀਂ ਜਾ ਸਕਦੇ ਐਂਡ ਹਮੇਸ਼ਾ ਪੁੱਛਦੇ ਆ ਸੋ ਤੁਹਾਡੀ ਪ੍ਰੋਬਲਮ ਲੋਕੇਸ਼ਨ ਸਪੈਸਿਫਿਕ ਹੈਗੀ ਆ ਰਾਈਟ ਤੁਸੀਂ ਕਹਿ ਰਹੇ ਆ ਪੰਜਾਬ ਦੀ ਇੱਕ ਪੋਲੀਟੀਕਲ ਪਾਰਟੀ ਤੁਹਾਨੂੰ ਤੰਗ ਕਰ ਰਹੀ ਹੈ ਰਾਈਟ ਪੁੱਛਦੇ well why couldn't you go to another part of India ਤੁਸੀਂ ਐਮਪੀ ਚਲੇ ਜਾਓ ਯੂਪੀ ਚਲੇ ਜਾਓ ਕੈਲਕਟਾ ਚਲੇ ਜਾਓ and ਉਹਦੇ ਨਾਲ ਅਸੀਂ prepare ਕਰਦੇ clients to how to answer that question and it's all based off ਜਿਹੜੀ ਤੁਹਾਡੇ ਕੇਸ ਦੇ ਨਾਲ ਹੈਗਾ ਜੇ ਤੁਸੀਂ ਪੋਲੀਟੀਕਲ ਅਸਾਮ ਕਹਿ ਰਹੇ ਮੈਂ ਪੋਲੀਟੀਕਲ ਪਾਰਟੀ ਦੇ ਇਨਵੋਲਵ ਸੀਗਾ and because of my political party, the reason why I'm seeking Assam, you have to think that the majority of political politics in India is Hindu di hundiyan, right? So jo bhi no matter ਤੁਸੀਂ ਜਾਂਦੇ ਹੋਰ ਕੋਈ ਸ਼ਹਿਰ ਚ state ਦੇ ਵਿੱਚ it's still a Hindu ruled government. So no matter what everywhere across India it's still Hindu ruled. ਤੁਸੀਂ ਕਹਿ ਸਕਦੇ ਹੋ ਮੈਂ ਜਾ ਨਹੀਂ ਸਕਦਾ because ਉੱਥੇ ਜੋ ਵੀ ਉੱਥੇ ਜਾਂਦਾ ਸਿੱਖ persecution ਦੇ ਕੇਸਾਂ ਦੇ ਵਿੱਚ ਆਮ ਤੌਰ ਤੇ ਜਵਾਬ ਆਉਂਦਾ right so the facts don't change government and now politics now because attitude ਤੇ politics ਹੋ ਹੀ ਰਹੀ right so ਜੋ sort of religious ਹੈਗਾ so religious change ਨਹੀਂ ਹੁੰਦਾ ਤੁਸੀਂ ਪੰਜਾਬ ਚ ਰਹਿੰਦੇ ਆ ਜੇ ਤੁਸੀਂ ਗੋਆ ਚ ਰਹਿੰਦੇ ਆ it's same thing ਤੁਸੀਂ you're still Sikhi and you're still targeted no matter what in a different part of the state ਤੁਸੀਂ ਇੱਕ political party ਦੇ ਵਿੱਚ ਹੈਗੇ that doesn't matter because no matter where you go ਤੁਸੀਂ ਗੁਜਰਾਤ ਜਾਂਦੇ ਆ political the national party hale same ਹੀ ਹੈਗੀ ਆ it's still a Hindu ruled government so client ਦਾ claim ਇਹ ਹੋ ਸਕਦਾ ਹੈ ਕਿ ਉਸੇ ਨੈਟਵਰਕ ਦੇ ਵਿੱਚ ਮੈਂ ਫਸਿਆ ਨਹੀਂ ਰਹਿਣਾ ਚਾਹੁੰਦਾ ਪਰ ਕਿਆ ਇਹ ਵੀ ਤੇ ਹੋ ਸਕਦਾ ਹੈ ਕਿ ਤੂੰ ਅਮਰੀਕਾ ਹੀ ਕਿਉਂ ਆਇਆ ਰਾਜ ਹੋਰ ਬੜੇ ਮੁਲਕ ਨੇ ਕਿਤੇ ਵੀ ਚਲਾ ਜਾਂਦਾ ਇਹ ਪੁੱਛਦੇ ਹਮੇਸ਼ਾ ਪੁੱਛਦੇ well for example why did you come to America ਤੁਸੀਂ ਅਮਰੀਕਾ ਕਿਉਂ ਆਏ ਤੁਹਾਡੇ ਬਹੁਤ ਸ਼ਹਿਰ ਕੰਟਰੀਜ਼ ਹੈਗੇ ਤੁਸੀਂ ਜਾ ਸਕਦੇ ਨੇੜੇ ਤੁਹਾਡੇ ਇੰਡੀਆ ਦੇ ਨਾਲ ਨਜ਼ਦੀਕ ਸਾਰਾ ਕੁਝ ਹੈਗਾ ਤੁਸੀਂ ਅਮਰੀਕਾ ਕਿਉਂ ਚੂਜ਼ ਕੀਤਾ and the reason ਅਸੀਂ ਕਹਿੰਦੇ America is the opportunity ਜੋ ਅਮਰੀਕਾ 'ਚ ਹੈਗੀ ਆ it's the most free and welcoming country compared to a lot of other countries so ਜਿਹੜੀ ਸਿਕਿਉਰਿਟੀ ਇੱਥੇ ਫੀਲ ਹੁੰਦੀ ਆ ਜਿਹੜੇ ਰੋਜ਼ਗਾਰ ਦੇ ਸਾਧਨ ਇੱਥੇ ਮਿਲ ਜਾਣਗੇ ਜੋ ਸਾਡੀ ਫ੍ਰੀडम ਇੱਥੇ ਹੈਗੀ ਆ is different than any other country in the world so that's why so ਇਸ ਤੋਂ ਇਲਾਵਾ ਹੋਰ ਵੀ ਕੁਝ ਇੰਟਰਵਿਊਜ਼ ਹੁੰਦਾ ਜਾਂ ਇੰਟਰਵਿਊ ਦੀ ਸਮਾਪਤੀ ਕਿੱਦਾਂ ਹੁੰਦੀ ਹੈ ਖਤਮ ਕਿੱਦਾਂ ਹੁੰਦਾ ਹੈ ਸਿੰਪਲ ਥੈਂਕ ਯੂ ਬਾਏ ਬਾਏ ਜਾਂ ਉਹਦੇ 'ਚ ਕੁਝ ਹੋਰ ਵੀ ਬਚਦਾ ਹੈ ਹਾਂਜੀ so at every interview ਖਤਮ ਹੁੰਦੀ ਆ ਆਫਿਸਰ ਨੂੰ ਪੁੱਛਦਾ is there anything else you want to add is there something ਹੋਰ ਕੁਝ ਕਹਿਣਾ ਮੈਨੂੰ ਦੱਸ ਹੁਣੇ ਕਹਿ ਦੋ so ਅਸੀਂ ਹਮੇਸ਼ਾ clients ਨੂੰ ਕਹਿੰਦੇ ਆ that if there's something that you left out definitely officer ਨੂੰ ਕਹਿ ਦੋ ਜੇ ਤੁਹਾਨੂੰ ਲੱਗਦਾ ਹੈ ਬੜੀ important detail ਹੈਗੀ ਆ ਜਿਸ ਤੁਹਾਨੂੰ corrections ਕਰਾਉਣੇ ਆ ਤੁਸੀਂ ਪਹਿਲਾਂ ਪੁੱਛਿਆ ਸੀਗਾ ਜੇ ਇੱਕ story ਤੁਹਾਨੂੰ ਪਹਿਲਾਂ ਦੱਸੀ ਸੀ ਬਾਅਦ ਚ remember ਆਏਗਾ ਅੱਛਾ ਹਾਂ ਮੈਨੂੰ ਯਾਦ ਆ ਗਿਆ ਸੀਗਾ so this is your chance to say anything you want to add anything you want to add ਤੁਸੀਂ correct ਕਰ ਸਕਦੇ ਆ you don't want to add anything it's always us ਕਹਿੰਦੇ to say always to thank the officer for their time thank you for interviewing me appreciate your time spent with me here today because interview ਹੁੰਦੀ ਆ 2-3 ਘੰਟੇ sometimes ਲੱਗਦੇ ਆ so 2-3 ਘੰਟੇ ਦੇ ਵਿੱਚ ਤੁਸੀਂ interview ਨਾਲ ਤੁਹਾਡੀ ਬੜੀ personal ਹੋ ਜਾਂਦੀ ਆ they know your story so it's always best to say no matter what ਜੋ ਵੀ decision ਹੈਗੀ ਆ just thank you for your time for interviewing me today ਉਸ ਤੋਂ ਬਾਅਦ ਸਾਨੂੰ attorney ਤੁਹਾਡੇ ਨਾਲ attorney ਵੀ ਹੈਗਾ attorney ਵੀ ਪੁੱਛਦੇ is there anything you want to add counselor meaning attorney right ਅਸੀਂ ਕਹਿੰਦੇ ਆ ਹਮੇਸ਼ਾ ਅਸੀਂ closing statement ਦਿੰਦੇ ਆ so same thing ਅਸੀਂ ਕਹਿੰਦੇ ਆ to prove why in the case should be approved connecting the dots ਜੋ ਵੀ ਤੁਹਾਡੇ case ਦੇ ਨਾਲ ਹੈਗਾ and ਅਸੀਂ ਵੀ ਕਹਿੰਦੇ ਆ to correct errors ਜੇ ਤੁਹਾਨੂੰ ਨੇ ਸਾਨੂੰ ਵੀ as the attorney ਤੁਹਾਨੂੰ ਪਤਾ ਹੈਗਾ ਤੁਹਾਡੇ client ਦੀ story ਕੀ ਕੁਛ ਹੈਗੀ ਪੂਰੀ statement ਜਾ ਚੁੱਕੀ ਆ ਉਹਦੇ ਵਿੱਚ ਕੀ ਰਹਿ ਗਿਆ ਹੈ so this is your chance to correct something that happens ਤੁਸੀਂ ਕਹਿ ਸਕਦੇ ਆ ਜਦੋਂ ਤੁਹਾਨੂੰ ਸਵਾਲ ਪੁੱਛਿਆ ਸੀਗਾ my client was confused he meant to say this instead of this ਪਰ ਜੇ ਤੁਸੀਂ ਕਲੋਜ਼ਿੰਗ ਸਟੇਟਮੈਂਟ ਦੇ ਰਹੇ ਹੋ ਤਾਂ ਉਸ ਤੋਂ ਬਾਅਦ ਦੁਬਾਰਾ ਕੁਐਸਚਨ ਤਾਂ ਨਹੀਂ ਸ਼ੁਰੂ ਹੋ ਜਾਏਗਾ ਕਲਾਇੰਟ ਨੂੰ 100% ਜੇ ਤੁਸੀਂ ਕੁਝ ਕਹਿੰਦੇ ਆ that he meant to say this and not this Officer Fair can open up the floor again and ask all the questions. Well, your client didn't say this. Let me ask him again. Right. So exactly. So and then they can open up a whole new questions, right? So. So ਇਸ ਲਈ ਪਹਿਲੀ ਤਿਆਰੀ ਜਿਹੜੀ ਉਹ ਜ਼ਿਆਦਾ ਇੰਪੋਰਟੈਂਟ ਹੈ ਹਾਂਜੀ ਐਗਜ਼ੈਕਟਲੀ ਓਕੇ ਸੋ ਥੋੜਾ ਟਾਈਮ ਮੇਰੇ ਕੋਲ ਹੈ ਅਗਲੇ 3-4 ਮਿੰਟਾਂ ਦੇ ਵਿੱਚ ਮੈਂ ਇਹ ਜਾਣਨਾ ਚਾਹਨਾ ਕਿ ਬਿਕਾਜ਼ ਦੇयर इज अ ਹਿਊਜ ਲਿਸਟ ਆਫ ਕੁਐਸਚਨਸ ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਹਾਂਜੀ ਕਿਹੜੇ ਕੁਐਸਚਨ ਜਿਹੜੇ ਨੇ ਜ਼ਿਆਦਾ ਇੰਪੋਰਟੈਂਟ ਹੋ ਸਕਦੇ ਨੇ ਜਿਨ੍ਹਾਂ ਧਿਆਨ ਰੱਖਣਾ ਚਾਹੀਦਾ ਹੈ ਚਾਹੇ ਤੁਸੀਂ ਕਿਸੇ ਵੀ ਅਟਾਰਨੀ ਦੇ ਕੋਲੋਂ ਤਿਆਰੀ ਕਰ ਰਹੇ ਹੋ
Right. So, I mean, the first thing I do want to mention that ਅਸੀਂ ਹਮੇਸ਼ਾ ਸਾਡੇ client ਨੂੰ ਕਹਿੰਦੇ is 3 very important tips, right? ਤੁਸੀਂ interview ਜਾਂਦੇ ਹੋ. One is always answer the question that ਤੁਹਾਨੂੰ ਪੁੱਛ ਰਿਹਾ. So always answer the question they're asking you. ਜਿਹੜਾ ਸਵਾਲ ਪੁੱਛਿਆ ਉਹਦਾ ਜੋ ਵੀ ਸਵਾਲ ਪੁੱਛਿਆ always ਜਵਾਬ ਹੀ ਦੇਣਾ, right? Nothing extra, nothing less, right? For example, ਜੇ it's a question is yes or no ਹੀ ਕਹਿਣੀ ਆ. All right? Just question ਹੈਗਾ detail ਦੇ ਬਾਰੇ, specific detail ਦੇ ਬਾਰੇ, ਤੁਸੀਂ ਕਿਹੜੀ ਪਾਰਟੀ ਦੇ ਵਿੱਚ ਸੀਗੇ, ਥੋੜੀ ਕੌਣ religious ਹੈ, ਥੋੜੀ practice ਕਿਹੜੀ ਹੈਗੀ ਆ. You want to be very specific. ਤੁਸੀਂ ਕਹਿਣਾ ਨਹੀਂ ਮੈਂ ਸਿੱਖ ਹੈਗਾ but ਮੇਰੇ parents ਹਿੰਦੂ ਸੀਗੇ, ਉਹਦੇ ਪਹਿਲਾਂ ਇੱਥੇ ਰਹਿੰਦੇ ਸੀ, ਆ ਮੰਦਿਰ ਜਾਂਦੇ ਸੀਗੇ, ਹੁਣ ਅਸੀਂ ਆ ਗੁਰਦੁਆਰੇ ਜਾ ਰਹੇ ਹਾਂ. They don't ask you that question. ਤੁਹਾਨੂੰ ਪੁੱਛਿਆ ਸੀ ਤੁਹਾਡੀ religion ਕਿਹੜੀ ਹੈਗੀ ਆ, and that's it. Right? The second thing ਹੈਗੀ is it's okay to say things like I don't know, I don't remember. For example, ਮੈਨੂੰ ਪਤਾ ਨਹੀਂ ਹੈਗਾ, ਮੈਨੂੰ ਯਾਦ ਨਹੀਂ ਹੈਗਾ, right? Because sorry ਜੋ ਵੀ details ਹੈਗੇ ਆ, sometimes ਤੁਹਾਨੂੰ psychologically ਜਿਹਨੂੰ ਯਾਦ ਨਹੀਂ ਹੈਗੇ, ਤੁਸੀਂ ਭੁੱਲ ਜਾਂਦੇ ਆ ਕੀ ਕੁਛ ਹੋ ਰਿਹਾ. It's natural, right? So ਤੁਸੀਂ ਹਰ ਜਵਾਬ ਨੂੰ ਤੁਸੀਂ ਕਹਿ ਨਹੀਂ ਸਕਦੇ ਮੈਨੂੰ ਪਤਾ ਨਹੀਂ ਹੈਗਾ. ਬਿਲਕੁਲ. Or I know every detail. ਤੁਹਾਨੂੰ ਸਾਰੀ details ਤੁਹਾਨੂੰ ਪਤਾ ਹੈਗਾ. It seems more like you're lying, right? ਹਾਂ. Some ਜਿਹੜਾ ਸੱਚੀ ਨਹੀਂ ਪਤਾ ਉਹਨੂੰ ਕਹਿ ਸਕਦੇ ਹੋ, ਘਬਰਾਓ ਨਾ. Exactly. So ਤੁਹਾਨੂੰ ਕੋਈ ਜਵਾਬ it's common, very normal ਜਿਹਾ ਹੈਗਾ, ਤੁਸੀਂ ਕਹਿ ਸਕਦੇ ਮੈਨੂੰ even though if it's 6 months ago ਮੈਨੂੰ ਯਾਦ ਨਹੀਂ ਹੈਗਾ. I don't know exactly what happened, right? It's normal to say that. ਝੂਠੇ ਲੱਗੋਗੇ ਫਿਰ. Right, exactly. And last thing ਅਸੀਂ ਕਹਿੰਦੇ is also ਹਮੇਸ਼ਾ is confidence. ਜੋ ਵੀ ਤੁਹਾਡੀ ਇੰਟਰਵਿਊ ਹੈਗੀ ਹੈ ਸਾਰਾ ਕੁਝ confidence ਨਾਲ ਹੀ ਹੁੰਦਾ. ਜੇ ਤੁਹਾਡੀ confidence ਨਹੀਂ ਹੈਗੀ, ਤੁਹਾਡੀ ਇੰਟਰਵਿਊ ਲੱਗਦੀ ਹੈ ਬਹੁਤ ਨਰਵਸ ਲੱਗਦੇ ਆ, ਤੁਸੀਂ ਇੰਟਰਵਿਊ ਜਾਂਦੇ ਆ, ਆਫਿਸਰ ਨੂੰ ਪਤਾ ਲੱਗਾ ਬੰਦਾ ਬਹੁਤ ਨਰਵਸ ਹੈਗਾ, ਤੇ ਕੁਝ confidence ਨਹੀਂ ਹੈਗੀ. confidence ਨਾਲ ਤੁਹਾਡੀ ਸਟੋਰੀ ਬਣਦੀ ਆ, and confidence ਨਾਲ ਤੁਹਾਡਾ ਜ਼ਿਆਦਾ ਅਪਰੂਵਲ ਰੇਟ ਹੁੰਦਾ. ਤੁਸੀਂ ਅਟਾਰਨੀ ਦੇ ਨਾਲ ਤਿਆਰੀ ਕਰ ਲਈ, ਔਰ ਜੇ ਤੁਹਾਡੀ ਤਿਆਰੀ ਦੇ ਵਿੱਚ ਕੁਝ ਕਮੀ ਤੁਹਾਨੂੰ ਲੱਗਦੀ ਹੈ ਤਾਂ ਤੁਸੀਂ ਸ਼ੀਸ਼ੇ ਦੇ ਮੂਹਰੇ ਖੜ ਕੇ ਵੀ ਪ੍ਰੈਕਟਿਸ ਕਰ ਲਓ ਘਰੇ, ਤਾਂ ਘੱਟੋ ਘੱਟ ਤੁਹਾਨੂੰ ਆਪਣੀ ਸ਼ਕਲ ਆਪਣੇ ਐਕਸਪ੍ਰੈਸ਼ਨ ਯਾਦ ਰਹਿਣ, ਤੁਹਾਨੂੰ ਉਸ ਵੇਲੇ ਗੱਲ ਕਰਦਿਆਂ ਯਾਦ ਰਵੇ ਕਿ ਹਾਂ ਮੈਂ ਹੀ ਹਾਂ, ਮੈਂ ਕਿਸੇ ਤੋਂ ਘਬਰਾਵਾਂ ਨਾ, ਡਰਾਂ ਨਾ. ਆਲਰਾਈਟ, ਲਿਸਟ ਆਫ ਕੁਐਸਚਨਸ ਜਿਹੜੀ ਸੀਗੀ ਤੁਸੀਂ ਇਹਦੇ ਚੋਂ ਮੈਨੂੰ ਕੁਝ ਇੰਪੋਰਟੈਂਟ ਕੁਐਸਚਨ ਦੱਸਣਾ ਚਾਹੁੰਦੇ ਹੋ ਸਾਡੇ? ਹਾਂਜੀ, so there's I mean they ask ਬਹੁਤ ਸਾਰੇ ਕੁਐਸਚਨ ਪੁੱਛਦੇ ਆ, but ਜਿਹੜੀ ਮੇਨ ਜ਼ਿਆਦਾ ਫੋਕਸ ਦਿੰਦੇ ਆ, ਇੱਕ ਹੁੰਦੀ ਹੈ if you're coming to the US, but do you have any family in the US? Koi relationship hai or any ties to the United States? That's one question. Dusra question hundi hai, well, why the US? Do you have any other family in India? Why cannot you go relocate in India to other family in India? Obvi puch there. Why do you fear returning to your country? Asylum de hunda, ayu hunda, why you cannot go back? So that's the main purpose is to see India kyun nahi wapas ja sakde. ਡਰ ਕੀ ਹੈਗਾ ਇੰਡੀਆ ਜਾਣ ਵਾਸਤੇ? ਸੋ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਸਿੱਖ ਹਾਂ, ਸਾਡੀ ਪਰਸੀਕਿਊਸ਼ਨ ਹੋ ਰਹੀ, ਤਾਂ ਤੁਹਾਨੂੰ ਸਿੱਖੀ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ. ਜੇ ਤੁਸੀਂ ਕਹਿ ਰਹੇ ਹੋ ਮੈਂ ਕ੍ਰਿਸਚੀਅਨ ਕਨਵਰਟ ਹੋਇਆ ਤੇ ਸਾਡੇ ਤੇ ਅਟੈਕ ਹੋ ਰਿਹਾ, ਫਿਰ ਤੁਹਾਨੂੰ ਕ੍ਰਿਸਚੀਅਨਿਟੀ ਦੇ ਬਾਰੇ ਪਤਾ ਹੋਣਾ ਚਾਹੀਦਾ ਹੈ. ਤੁਸੀਂ ਫੇਕ ਨਹੀਂ ਹਵਾ 'ਚ ਛੱਡ ਸਕਦੇ. ਐਗਜ਼ੈਕਟਲੀ, ਸਾਰੇ ਡਿਟੇਲਸ ਪੁੱਛਦੇ ਆ. ਸੋ ਤੁਸੀਂ ਕਹਿ ਰਹੇ ਮੈਂ ਪਾਰਟੀ 'ਚ ਹੈਗਾ, ਦੇ ਗੋਇੰ ਟੂ ਆਸਕ ਯੂ ਤੁਹਾਡੇ ਪਾਰਟੀ 'ਚ ਕੌਣ ਕੌਣ ਬੰਦੇ ਹੈਗੇ, ਤੁਹਾਡੇ ਪੋਲੀਟੀਕਲ ਪਾਰਟੀ ਦਾ ਸਟਰਕਚਰ ਕੀ ਹੈਗਾ, ਹੂ ਇਜ਼ ਦ ਲੀਡਰ, ਹੂ ਇਜ਼ ਦ ਪਰਸਨ ਅੰਡਰ ਦ ਲੀਡਰ. What was your role in the party? ਤੁਸੀਂ ਕੀ ਕਰਦੇ ਸੀਗੇ? Why were you targeted? ਇੱਕ ਗੱਲ ਦੱਸੋ, ਆਮ ਤੌਰ ਤੇ ਧਰਮਾਂ ਦੇ ਬਾਰੇ ਜਾਣਨਾ ਸੌਖਾ ਹੈ, ਬਹੁਤ ਲਿਟਰੇਚਰ ਹੈ, ਸਭ ਕੁਝ ਹੈ. ਬੰਦਾ ਇੰਟਰਵਿਊ ਦੇ ਵਿੱਚ ਫਸਦਾ ਕਿੱਥੇ ਹੈ, ਗਲਤੀ ਕਿੱਥੇ ਕਰਦਾ ਆ? ਜੇ ਉਹ ਦੱਸ ਰਿਹਾ ਮੈਂ ਰਾਹ 'ਚੋਂ ਕਿੱਥੋਂ ਲੰਘ ਕੇ ਆਇਆ, ਤਾਂ ਉੱਥੇ ਉਹ ਕੰਟਰੀ ਦਾ ਨਾਮ ਗਲਤ ਦੇ ਕੇ ਜਾਂ ਆਪਣੇ ਨਾਲ ਦੇ ਲੋਕਾਂ ਦਾ ਨਾਮ ਗਲਤ ਦੇ ਕੇ ਜਾਂ ਕੋਈ ਇਨਸੀਡੈਂਟ ਗਲਤ ਕਰਕੇ ਕਿੱਥੇ ਫਸਦਾ ਹੈ ਬੰਦਾ? Right, all the details ਤੁਸੀਂ ਕਹਿ ਰਹੇ ਆ, ਜੇ ਨਾਮ ਭੁੱਲ ਜਾਂਦੇ ਔਰ ਰਸਤਾ ਨਹੀਂ ਪਤਾ ਹੈਗਾ, those are very common to forget. ਤੇ ਭੁੱਲਣ 'ਚ ਸਾਰੇ ਕਾਮਨ ਚੀਜ਼ਾਂ ਹੈਗੀਆਂ. Details ਜੋ ਹੁੰਦਾ is that ਤੁਸੀਂ ਇੰਡੀਆ 'ਚ ਕਿਉਂ ਨਹੀਂ ਰੀਲੋਡ ਕਰ ਸਕਦੇ ਸੀ? Why could you not go somewhere else in India? Because now ਤੁਸੀਂ ਕਹਿ ਸਕਦੇ ਹੋ ਮੈਂ ਪੰਜਾਬ ਤੋਂ ਸਿੱਧਾ ਇੱਥੇ ਆਇਆ, but why couldn't you ਗੁਜਰਾਤ ਕਿਉਂ ਨਹੀਂ ਜਾ ਸਕਦੇ, ਦਿੱਲੀ, ਕਲਕੱਤਾ, why couldn't you go anywhere else? Other now that's a question that's very specific. The answer be it has to address that very specific question. Right, and also ਸਾਡੇ experience ਨਾਲ more times ਜੇ ਬੰਦਾ nervous ਹੁੰਦਾ or ਸਾਰੀ story ਭੁੱਲ ਜਾਂਦਾ, right? Nervousness ਨਾਲ they forget everything they said. ਜੇ ਤੁਸੀਂ 2-3 ਘੰਟੇ ਪਹਿਲਾਂ ਕਿਤੇ ਸੀ prep ਕਰੋਗੇ ਤੁਹਾਡੇ client ਦੇ ਨਾਲ for the last 2 weeks, you spent maybe 10 hours preparing the client. ਸਾਰੇ details ਤੁਹਾਨੂੰ ਪਤਾ ਹੈਗਾ, client ਨੂੰ ਸਾਰੇ ਜਵਾਬ ਦੇ ਪਤਾ answer ਹੋਣੇ ਹੈ, but ਜਦੋਂ ਤੁਸੀਂ interview ਜਾਂਦੇ they get very nervous and they forget maybe 40%, 50% ਭੁੱਲ ਜਾਂਦੇ ਉਹਨਾਂ ਨੇ ਕੀ ਕੁਛ ਕਹਿਣਾ, because nervous ਨਾਲ ਅੰਜੀ ਹੁੰਦਾ. It's very common to get nervous. ਤੇ ਤੁਸੀਂ ਆਪਣੇ ਜਿਹੜੀ ਸਟੇਟਮੈਂਟ ਆ ਖੁਦ ਆਪਣੇ ਕੋਲ ਰੱਖ ਸਕਦੇ ਹੋ? ਹਾਂਜੀ, ਤੇ ਮੈਂ ਕਲਾਇੰਟ ਜੋ ਸਾਡੇ ਕਲਾਇੰਟ ਸੋ ਜੇ ਹੁੰਦਾ is the just ਜਾਂਦੇ we always bring 2 copies, right? Both copies they go to the officer
and the attorney ਹੈਗਾ, I keep a copy separately for myself. So as this interview ਦੇ ਜਾ ਰਿਹਾ or statement ਹੈਗਾ or ਜੋ ਵੀ ਤੁਹਾਡੀ affidavit to support evidence ਦਿੱਤੀ ਹੋਈ ਹੈ, I have a copy everything. So they ask you, evidence ਕਿੱਥੇ ਹੈਗੀ ਹੈ? So I can say, well, it's on page 50. ਪਰ ਕਲਾਇੰਟ ਨਹੀਂ ਉਹ ਕਾਪੀ ਆਪਣੇ ਕੋਲ ਰੱਖਦਾ, ਉਹ ਬਾਰ-ਬਾਰ ਉਹਨੂੰ ਪੜ੍ਹ ਨਹੀਂ ਸਕਦਾ। ਨਹੀਂ, ਕਲਾਇੰਟ ਕੋਲ ਕਾਪੀ ਨਹੀਂ ਹੈਗੀ, ਸਰ ਨਕਲ ਨਹੀਂ ਮਾਰਨੀ, ਵਕੀਲ ਕੋਲ ਹੈਗੀ ਹੈ and officer ਕੋਲ ਹੈਗੀ ਹੈ, but the client should know ਜੋ ਵੀ ਤੁਹਾਡੀ ਐਵੀਡੈਂਸ ਹੈਗੀ ਹੈ ਕਿੱਥੇ ਹੈਗੀ ਹੈ, ਰਾਈਟ? that means ਤੁਸੀਂ ਉੱਥੋਂ ਫੜੇ ਜਾਓਗੇ ਕਿ ਤੁਸੀਂ ਜੈਨੂਇਨ ਹੈਗੇ ਹੋ ਕਿ ਨਹੀਂ। right and once again the main thing ਜੋ ਗਲਤੀ ਹੁੰਦੀ ਹੈ, the reason for denial is nervousness ਨਾਲ they forget so many details and ਬਾਅਦ ਚ ਪੁੱਛਦੇ ਆ, ਮੈਂ ਭੁੱਲ ਗਿਆ ਸੀ, ਮੈਨੂੰ ਆ ਕਹਿਣਾ ਸੀ, ਮੈਨੂੰ ਆ ਕਹਿਣਾ ਸੀ, I forgot to say this, I forgot this. So just sort of gaps I guess story ਦੇ ਵਿੱਚ the officer can clearly tell, and gaps ਨਾਲ ਲੱਗਦਾ ਸੱਚ ਨਹੀਂ ਬੋਲ ਰਿਹਾ, ਝੂਠ ਬੋਲ ਰਿਹਾ, ਥੋੜੀ ਸਟੋਰੀ ਵਿੱਚ ਬਹੁਤ gaps ਹੈਗੇ, it doesn't make sense, it doesn't add up. ਤੁਸੀਂ ਇੱਥੇ ਆ ਰਿਹਾ, ਤੁਸੀਂ ਪਤਾ ਨਹੀਂ, you don't know how you came here, you don't know what route you took, ਤੁਸੀਂ ਸਾਰਾ ਕੁਝ ਯਾਦ ਹੈਗਾ, ਸਾਰਾ ਕੁਝ ਪਤਾ ਹੈਗਾ, but ਤੁਸੀਂ ਸਾਰਾ ਕੁਝ ਭੁੱਲ ਗਏ, nervousness ਨਾਲ ਭੁੱਲ ਗਏ, answer ਨਹੀਂ ਦੇ ਸਕਦੇ, so that affects the case very drastically. ਪਿਛਲੇ 15-16 ਐਪੀਸੋਡ ਦੇ ਵਿੱਚ ਜਦੋਂ ਤੋਂ ਅਸੀਂ ਸਿੰਘ ਲਾਅ ਗਰੁੱਪ ਦੇ ਨਾਲ ਇਹਨਾਂ ਸਾਰੇ ਇਸ਼ੂਜ਼ ਤੇ ਚਰਚਾ ਕਰ ਰਹੇ ਹਾਂ, ਇੱਕ ਗੱਲ ਲਗਭਗ ਹਰ ਐਪੀਸੋਡ 'ਚ ਇੱਕ ਜਾਂ ਦੋ ਵਾਰ ਆਉਂਦੀ ਹੈ, ਉਹ ਇਹ ਹੈ ਟਰੂਥ, ਓਨੈਸਟੀ। ਤੁਹਾਡੀ ਸਟੇਟਮੈਂਟ ਇਮਾਨਦਾਰ ਹੋਣੀ ਚਾਹੀਦੀ ਹੈ, ਤੁਸੀਂ ਜੋ ਕੁਝ ਪੁਲਿਸ ਨੂੰ USCIS ਨੂੰ ਕਹਿ ਰਹੇ ਹੋ ਉਹ ਸੱਚਾ ਹੋਣਾ ਚਾਹੀਦਾ ਆ। ਮੈਨੂੰ ਲੱਗਦਾ ਹੈ ਕਿ ਇਹ ਸੁਨੇਹਾ ਤੁਹਾਡੇ ਆਪਣੇ ਕੇਸ ਦੇ ਵਾਸਤੇ ਇਕੱਲਾ ਨਹੀਂ ਹੈਗਾ ਜਾਂ ਤੁਹਾਡੇ ਫਿਊਚਰ ਦੇ ਵਾਸਤੇ ਨਹੀਂ ਹੈਗਾ। ਅੱਜ ਵੀ ਜੇ ਤੁਸੀਂ ਕਿਸੇ ਵੀ ਵਕੀਲ ਕੋਲ ਹੈਗੇ ਹੋ ਔਰ ਉਹ ਵਕੀਲ ਤੁਹਾਨੂੰ ਕਹਿ ਰਿਹਾ ਆ ਕਿ ਨਹੀਂ ਇੱਦਾਂ ਕਹਿ ਸਰ ਜੂਗਾ, ਤਾਂ ਯੂ ਹੈਵ ਟੂ ਅੰਡਰਸਟੈਂਡ ਕਿ ਉਹ ਤੁਹਾਡੇ ਅਗੇਂਸਟ ਚੱਲ ਰਿਹਾ ਔਰ ਤੁਹਾਡਾ ਨੁਕਸਾਨ ਕਰਾਏਗਾ। ਸੋ ਬੀ ਕੇਅਰਫੁਲ। ਜਿਹੜਾ ਵਕੀਲ ਤੁਹਾਨੂੰ ਕੋਈ ਫੇਕ ਫੈਕਟ ਦੇ ਕੇ ਤਿਆਰੀ ਕਰਾ ਰਿਹਾ, ਫੇਕ ਫੈਕਟ ਨਹੀਂ ਹੁੰਦਾ, ਮਾਫ ਕਰਨਾ, ਫੇਕ ਗੱਲ ਕਹਿ ਕੇ ਤਿਆਰੀ ਕਰਾ ਰਿਹਾ ਆ, ਉਹ ਤੁਹਾਡਾ ਨੁਕਸਾਨ ਕਰ ਰਿਹਾ, ਲੌਂਗ ਟਰਮ 'ਚ ਨੁਕਸਾਨ ਕਰੇਗਾ। ਇਸ ਲਈ ਉਸ ਵਕੀਲ ਨੂੰ ਅੱਜ ਬਦਲੋ। ਇਹ ਵੀ ਇੱਕ ਮੈਸੇਜ ਇਸ ਪੂਰੀ ਗੱਲਬਾਤ 'ਚੋਂ ਮੈਨੂੰ ਲੱਗਦਾ ਕਿ ਜਾਣਾ ਚਾਹੀਦਾ ਆ। ਸੋ ਸਿੰਘ ਲਾਅ ਗਰੁੱਪ ਦੇ ਨਾਲ ਜਿਹੜਾ ਆ ਤੁਸੀਂ ਜੋ ਕਨੈਕਸ਼ਨ ਹੈ, ਜੇ ਤੁਸੀਂ ਉਹਨਾਂ ਤੋਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਤਾਂ ਫੋਨ ਨੰਬਰ ਤੇ ਵੈਬਸਾਈਟ ਤੁਹਾਡੇ ਕੋਲ ਆਲਰੇਡੀ ਚੱਲ ਰਹੇ ਨੇ ਇਨਫੋਰਮੇਸ਼ਨ ਦੇ ਵਿੱਚ ਲਗਾਤਾਰ। ਔਰ ਫਿਲਹਾਲ ਵਾਂਸ ਅਗੇਨ ਥੈਂਕ ਯੂ ਵੈਰੀ ਮਚ। ਔਰ ਅਸੀਂ ਜਿੱਥੇ ਇਹ 15-16 ਐਪੀਸੋਡ ਲਗਾਤਾਰ ਤੁਹਾਡੇ ਨਾਲ ਬਿਤਾ ਚੁੱਕੇ ਹਾਂ, ਉੱਥੇ ਆਉਂਦੇ ਸਮੇਂ ਦੇ ਵਿੱਚ ਵੀ ਇੱਦਾਂ ਗੱਲਾਂ ਬਾਤਾਂ ਜਾਰੀ ਰਹਿਣਗੀਆਂ। ਤੁਸੀਂ ਆਪਣੇ ਕੁਐਸਚਨਸ ਈਮੇਲ ਦੇ ਰਾਹੀਂ, ਫੋਨ ਦੇ ਰਾਹੀਂ ਭੇਜ ਸਕਦੇ ਹੋ।